चंडीगढ़ के वड्डे हस्पताल च हो रही मरीजों की लुट। सेक्टर 32 के हस्पताल च निजी एंबूलेंस की दादागिरी। मजबूर मरीजों तो वसूले जा रहे ने मनमर्जी के रेट। की हस्पताल प्रशासन नू नहीं है कोई खबर? चंडीगढ़ के सैक्टर 32 का सरकारी हस्पताल जिथे पंजाब हरियाणा ते हिमाचल समेत पूरे उत्तर भारत तो वड्डी तादाद दे विच लोग इलाज लई पहुंचदे ने, पर जे हस्पताल तो किसी मरीज नू दूजे हस्पताल रैफर करना होवे ते या फिर ठीक होए मरीज नू घरे लैके जाना होवे ता लोकां नू हत्था पैरां दी पै जांदी है, क्योंकि उन्हां मुताबक इस हस्पताल दे विच सेवा दे नाम ते शुरू कीतियां एंबूलेंस सेवावां मोटा मेवा कमाउण ते जुटियां होईयां ने। पूरा मामला की है वह भी समझावांगे ते इस दावे दी दैनिक सवेरा दे वल्लों कीती पड़ताल च की सामने आया वह भी दसांगे, पर पहला जरा विक्रम नामी इस शख्स की गल सुन लो जिसने अपने रिश्तेदार की डेड बॉडी चंडीगढ़ तो लुधियाना लैके जानी है ते हस्पताल दे बाहर खड़ी एंबूलेंस उसके कोलों दुगने तो भी ज़्यादा पैसे मंग रही है। सर, हमारा रिलेटिव थे, उनको पेशेंट गए थे ले जाना था लुधियाना, डेड बॉडी मतलब 1500 रुपये रेट हैगा, 4000 रुपये मांग रहे हैं। तो आपने बात की कम करने की? काम करने की, ये तो कह रहे इससे कम नहीं होगा जी, 4000 रुपये का तो देने ही पड़ेगा। हाँ जी, मजबूरी का फायदा उठा रहे हैं, मजबूरी का फायदा उठा रहे हैं। इसी तरह सुंदर ने भी अपने मरीज नु सेक्टर 32 तो पीजीआई रेफर करन ली एंबुलेंस सेवा ली ता उसदे कोलों भी तय कीमत तो दुगना रेट वसूलिया गया। क्या नाम है? सुंदर सर। सुंदर जी, क्या परेशानी आ रही है? सर, मेरा पेशेंट है, पीजीआई में रेफर कर रहा है और मेरे से ये 600 रुपये मांग रहे हैं। और रेट तो 300 रुपये का? हाँ, 300 रुपये रेट है सर। तो आपने कहा नहीं कम करने के लिए? सर, इन्होंने कोई कम नहीं करा है, कोई कम करने को तैयार नहीं है। नहीं जी नहीं। सरकारी एम्बुलेंस नहीं मिल रही आपको? नहीं सर, सरकारी नहीं मिल रही है। अच्छा, आपकी मजबूरी हो गई है प्राइवेट में ले जाना अब? हाँ जी, हाँ जी, हाँ जी। हुण हस्पताल दे विच सरकारी एम्बुलेंस हुंदे हुए भी लोकां नू सेवा सोसाइटियां दे वल्लों चलाईयां गईयां एम्बुलेंस सेवावां क्यों लैणियां पै रहीयां ने, इह भी इक वड्डा सवाल है जिसका जवाब जानण लई साडे पत्रकार दिनेश गोयल हस्पताल प्रशासन दे कोल पहुंचे तां उन्हां दा कहना सी कि सरकारी एम्बूलेंस तां कोविड दे मरीजां लई वरती जा रही है, इसलिए तुहानूं जो भी कीमत ते निजी एम्बूलेंस मिल रही है तुसीं चुप चपीते उह लै लवो। मैडम, एम्बुलेंस चाहिए थी पटियाला जाने के लिए। सरकारी नहीं जाएगी? ये तो पैसे बहुत मांग रहे हैं। सरकारी कोई सिस्टम नहीं है यहाँ, तो 8-10 खड़ी हैं सरकारी। तो बात कर लो ना फिर आप। नहीं, सरकारी मैडम 8-10 खड़ी हैं। कहाँ खड़ी हैं? नीचे कोरोना के पेशेंट जा रहे हैं। ਤੁਹਾਨੂੰ ਦੱਸ ਦਈਏ ਕਿ ਹਸਪਤਾਲ ਦੇ ਅੰਦਰ ਜੋ ਸੇਵਾ ਦੇ ਨਾਮ ਤੇ ਐਂਬੂਲੈਂਸ ਚੱਲਦੀ ਹੈ ਉਸਦੇ ਲਈ ਬਕਾਇਦਾ ਇੱਕ ਰੇਟ ਲਿਸਟ ਲਗਾਈ ਗਈ ਹੈ, ਪਰ ਇਸ ਰੇਟ ਲਿਸਟ ਦੇ ਬਾਵਜੂਦ ਲੋਕਾਂ ਤੋਂ ਕੀ ਕੀਮਤ ਵਸੂਲੀ ਜਾਂਦੀ ਹੈ ਉਹ ਵੀ ਦੱਸਦੇ ਹਾਂ। ਇੱਥੋਂ ਇੱਕ ਐਂਬੂਲੈਂਸ ਸੇਵਾ ਜਿਹੜੀ ਵੱਖ ਵੱਖ ਸੁਸਾਇਟੀਆਂ ਨਾਲ ਰਜਿਸਟਰਡ ਹੈ, ਐਂਬੂਲੈਂਸ ਵਿਵਸਥਾ ਜਿਹੜੀਆਂ ਇੱਥੇ ਪ੍ਰਾਈਵੇਟ ਐਂਬੂਲੈਂਸ ਚੱਲਦੀਆਂ, ਇਹ ਵੱਖ ਵੱਖ ਸੁਸਾਇਟੀਆਂ ਦੀ ਰਜਿਸਟਰਡ ਐਂਬੂਲੈਂਸ ਹੈ। ਇਹ ਸੇਵਾ ਦੇ ਨਾਮ 'ਤੇ ਐਂਬੂਲੈਂਸ ਪਾਈਆਂ ਗਈਆਂ ਵੀ ਅਸੀਂ ਲੋਕਾਂ ਦੀਆਂ ਸੇਵਾ ਕਰ ਰਹੇ ਹਾਂ। ਅੱਛਾ, ਜਿਹੜਾ ਹਸਪਤਾਲ ਪ੍ਰਸ਼ਾਸਨ ਹੈ ਉਹਨੇ ਬਕਾਇਦਾ ਇਹਨਾਂ ਐਂਬੂਲੈਂਸਾਂ ਦੇ ਰੇਟ ਨਿਰਧਾਰਿਤ ਕੀਤੇ ਹੋਏ ਨੇ ਵੀ ਜਿਹੜੀ ਇਹ ਐਂਬੂਲੈਂਸ ਹੈ ਕਿਸ ਰੇਟ ਜਾਏਗੀ। ਇਹ ਐਂਬੂਲੈਂਸ ਜਦ ਚੰਡੀਗੜ੍ਹ ਵਿੱਚ ਲੋਕਲ ਜਾਂਦੀ ਹੈ ਤਾਂ 300 ਰੁਪਈਆ, ਮੋਹਾਲੀ ਪੰਚਕੂਲਾ ਜਾਂਦੀ ਹੈ ਤਾਂ 350 ਤੋਂ 400 ਰੁਪਈਆ ਨਿਰਧਾਰਿਤ ਹੈ। ਇੰਨਾ ਹੀ ਨਹੀਂ, ਜਦੀ ਪਲੇਨ ਏਰੀਏ 'ਚ ਪੰਜਾਬ ਹਰਿਆਣਾ ਹਿਮਾਚਲ ਛੱਡ ਕੇ ਮਤਲਬ ਕਿ ਕਿਤੇ ਵੀ ਪਲੇਨ ਏਰੀਏ 'ਚ ਜਾਂਦੀ ਆ ਤਾਂ 9 ਰੁਪਏ ਔਰ 9.5 ਰੁਪਏ ਰੇਟ ਫਿਕਸ ਹੈ। ਇੰਨਾ ਹੀ ਨਹੀਂ, ਜਦੀ ਹਿੱਲ ਏਰੀਏ 'ਚ ਜਾਂਦੀ ਆ ਤਾਂ 10 ਰੁਪਏ ਫਿਕਸ ਹੈ। ਪਰ ਇਹ ਐਂਬੂਲੈਂਸ ਵਾਲੇ ਜਿਹੜੇ ਕਿ ਸੇਵਾ ਦੇ ਨਾਮ 'ਤੇ ਇਹਨਾਂ ਨੇ ਐਂਬੂਲੈਂਸਾਂ ਪਾਈਆਂ ਹੋਈਆਂ, ਇਹ ਸਾਰੇ ਦੁੱਗਣਾ ਚਾਰਜ ਵਸੂਲ ਕਰਦੇ ਨੇ। ਲੋਕਲ ਜਾਣਾ ਹੋਵੇ ਜਿੱਥੇ 300 ਰੁਪਏ ਦਾ ਰੇਟ ਹੈ ਉੱਥੇ 500 ਰੁਪਈਆ, ਕਿਤੇ ਬਾਹਰ ਜਾਣਾ ਹੋਵੇ ਜਿੱਥੇ 1000 ਰੁਪਏ ਦਾ ਰੇਟ ਹੈ ਉੱਥੇ ਇਹ 2000 ਰੁਪਈਆ। ਇੱਦਾਂ ਇਹ ਸਾਰੇ ਇਹ ਸੇਵਾ ਦੇ ਨਾਮ 'ਤੇ ਐਂਬੂਲੈਂਸਾਂ ਹੈਗੀਆਂ, ਪਰ ਇਹ ਲੋਕਾਂ ਨੂੰ ਗਰੀਬ ਮਜ਼ਦੂਰਾਂ ਨੂੰ ਲੁੱਟਣ ਦਾ ਕੰਮ ਕਰਦੇ ਆ। ਵੱਧ ਵਸੂਲੇ ਜਾ ਰਹੇ ਐਂਬੂਲੈਂਸ ਕਿਰਾਏ ਦੇ ਇਸ ਦਾਅਵੇ ਨੂੰ ਹੋਰ ਪੁਖਤਾ ਕਰਨ ਲਈ ਸਾਡੇ ਪੱਤਰਕਾਰ ਨੇ 2 ਐਂਬੂਲੈਂਸ ਵਾਲਿਆਂ ਨਾਲ ਫਰਜ਼ੀ ਗਾਹਕ ਬਣ ਕੇ ਫੋਨ 'ਤੇ ਗੱਲਬਾਤ ਵੀ ਕੀਤੀ।
ਸਰ ਸਤਿ ਸ਼੍ਰੀ ਅਕਾਲ ਜੀ ਇੱਕ ਐਂਬੂਲੈਂਸ ਚਾਹੀਦੀ ਸੀ ਪਟਿਆਲੇ ਜਾਣ ਲਈ ਜੀ ਬੱਤੀ ਹੋਸਪਿਟਲ ਤੋਂ ਬੋਲ ਰਹੇ ਸੀ ਕੀ ਚਾਰਜਿਸ ਲਓਗੇ ਜੀ ਇਹ ਸਰ 2200 ਰੁਪਏ ਹੁੰਦਾ ਜੀ ਤੇ ਆਪਣੀ ਗੁਰਦੁਆਰੇ ਵੱਲੋਂ ਨਹੀਂ ਹੈ ਜੀ ਸਰ ਇਹ ਜੀ ਆਪਣਾ ਹੈ ਤਾਂ ਗੁਰਦੁਆਰੇ ਵੱਲੋਂ ਹੀ ਮਗਰ ਇਹ ਹੁਣ ਤੁਹਾਨੂੰ ਪਤਾ ਫ੍ਰੀ ਚ ਭੇਜਦੇ ਨਹੀਂ ਨਾ ਜੀ ਨਹੀਂ ਜਾਇਜ਼ ਹੋਣ ਫਿਰ ਵੀ ਠੀਕ ਹੈ ਜੀ ਉੱਥੇ ਜਿਹੜਾ ਰੇਟ ਲਿਖਿਆ ਹੋਇਆ 9 ਰੁਪਏ ਔਰ 9.5 ਲਿਖਿਆ ਸਰ ਲਿਖਿਆ ਤਾਂ ਹੈਗਾ ਜੀ ਜਿਨ੍ਹਾਂ ਦਾ ਲਿਖਿਆ ਭੇਜਦੇ ਵੀ ਨਹੀਂ ਹੈਗੇ ਮੈਂ ਤੁਹਾਨੂੰ ਨਹੀਂ ਉਹ ਵੀ ਨਹੀਂ ਭੇਜ ਰਹੇ ਜੀ ਕੋਈ ਨਹੀਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਏਦਾਂ ਤਾਂ ਹੁਣ ਜੇ ਆਪਾਂ ਲਿਖਣੇ 8 ਲਿਖ ਦਈਏ ਉਹਦਾ ਕੀ ਫਾਇਦਾ ਕੀ ਹੈ ਜੇ ਮਿਲੀ ਉਹਨਾਂ ਗੱਡੀ ਉਸਨੂੰ ਕੀ ਕਰੋਗੇ 8 ਨੂੰ ਵੀ ਜਦਕਿ ਸਰ ਤੁਹਾਨੂੰ ਪਤਾ ਹੈ ਪੈਟਰੋਲ ਕਿੱਥੇ ਗਿਆ ਵਾ ਕਿੱਥੇ ਨਹੀਂ ਗਿਆ ਤੁਸੀਂ ਸੁਣਿਆ ਕਿ ਕਿਵੇਂ ਮਰੀਜ਼ਾਂ ਦੇ ਕੋਲੋਂ ਇਸੇ ਤਰ੍ਹਾਂ ਫਿਕਸ ਰੇਟ ਤੋਂ ਕਈ ਗੁਣਾ ਜ਼ਿਆਦਾ ਕਿਰਾਇਆ ਲਿਆ ਜਾਂਦਾ ਹੈ ਪਰ ਅਜਿਹਾ ਹੋ ਕਿਉਂ ਰਿਹਾ ਹੈ ਇਸ ਦਾ ਕਾਰਨ ਵੀ ਜਦੋਂ ਐਂਬੂਲੈਂਸ ਚਲਾਉਣ ਵਾਲਿਆਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਜੋ ਕੀਮਤਾਂ ਅੰਦਰ ਲਿਖੀਆਂ ਗਈਆਂ ਨੇ ਉਹ ਤਾਂ ਕਈ ਸਾਲ ਪੁਰਾਣੀਆਂ ਨੇ ਜੀ ਪਤਾ ਕੀ ਗੱਲ ਹੈ ਗਰੀਬ ਮਰੀਜ਼ ਆ ਅਜਿਹਾ ਜੇ ਉਹਨਾਂ ਕੋਲ ਕਾਰਡ ਹੈ ਬੀਪੀ ਵਾਲੇ ਤਾਂ ਫ੍ਰੀ 'ਚ ਵੀ ਛੱਡ ਦੂੰਗੇ ਜੀ ਨਹੀਂ ਨਹੀਂ ਫ੍ਰੀ 'ਚ ਛੱਡ ਦੂੰਗੇ ਤੁਸੀਂ ਰਜਿਸਟਰਡ ਹੋ ਠੀਕ ਹੈ ਸੇਵਾ ਕਰਨ ਲਈ ਆ ਵੀ ਓਵਰ ਚਾਰਜਿਸ ਤਾਂ ਨਾ ਲਓ ਨਾ ਓਵਰ ਚਾਰਜ ਤਾਂ ਕੋਈ ਨਹੀਂ ਹੈ 300 ਰੇਟ ਆ ਤੁਸੀਂ 500 ਲਈ ਜਾਂਦੇ ਹੋ ਜੇ ਇਹਦੇ ਕੋਲ ਕਾਰਡ ਹੈ ਬੀਪੀ ਵਾਲੇ ਫ੍ਰੀ 'ਚ ਵੀ ਛੱਡ ਦੂੰਗੇ ਜੀ ਕਾਰਡ ਲਿਆ ਦੇ ਕੋਈ ਚੱਕਰ ਨਹੀਂ ਮੈਂ ਕੀ ਕਹਿ ਰਿਹਾ ਵੀ ਰੇਟ 300 ਦਾ ਤੁਸੀਂ ਉਸ ਦਾ ਜਵਾਬ ਨਹੀਂ ਦੇ ਰਹੇ ਤੁਸੀਂ ਤਾਂ ਹੋਰ ਪਾਸੇ ਕੋਈ ਫੋਨ ਥੋੜੀ ਆਇਆ ਸਾਨੂੰ ਅੰਦਰ ਤੇ ਅੰਦਰ ਦਾ ਉਹ ਫੋਨ ਆਂਦਾ ਜਿਵੇਂ ਹੁਣ ਕਿਸੇ ਕੋਲ ਕਾਰਡ ਹੈ ਜਾਂ ਕੁਝ ਹੈ ਠੀਕ ਹੈ ਜਿਹੜੇ ਅੰਦਰ ਚਾਰਜਿਸ ਲਿਖੇ ਹੋਏ ਆ ਹਾਂਜੀ ਤੁਸੀਂ ਵੱਧ ਕਿਉਂ ਵਸੂਲ ਕਰ ਰਹੇ ਹੋ ਵੱਧ ਤਾਂ ਨਹੀਂ ਕਰ ਰਹੇ ਜੀ ਤਾਂ ਉਹ ਨਹੀਂ ਲੈਣੇ ਚਾਰਜ ਹੁਣ ਰੇਟ ਵੱਧ ਗਏ ਉਹ ਪੁਰਾਣਾ ਰੇਟ ਲੱਗਿਆ ਹੋਇਆ ਨਹੀਂ ਪੁਰਾਣਾ ਰੇਟ ਲੱਗਿਆ ਹੁਣ ਉਹ ਰਿਵਿਊ ਕਰਾਓ ਇਹ ਤਾਂ ਰਿਵਿਊ ਤਾਂ ਹੁਣ ਅੰਦਰ ਕਰਾਉਂਗੇ ਨਾ ਜੀ ਉਹ ਕਰਾਉਂਗੇ ਨਹੀਂ ਉਹ ਥੋੜੇ ਲਿਖੇ ਹੋਏ ਆ ਨਾ ਥੋੜੇ ਰਜਾਮੰਦੀ ਨਾਲ ਹੀ ਲੱਗੇ ਹੋਏ ਆ ਸਾਡੇ ਥੋੜੇ ਲਿਖੇ ਹੋਏ ਜੀ ਉਹ ਨਹੀਂ ਸਰਕਾਰ ਨੇ ਲਿਖਿਆ ਕੋਈ ਸਿਸਟਮ ਬਣਾ ਕੇ ਲਿਖੇ ਹੋਣੇ ਆ ਤਾਂ ਸਰਕਾਰੀ ਜਿਹੜੀ ਐਂਬੂਲੈਂਸ ਆ ਉਹਨਾਂ ਦਾ ਰੇਟ ਲੱਗ ਗਿਆ ਜੀ ਜਿਹੜੀ ਪ੍ਰਾਈਵੇਟ ਆ ਉਹਨਾਂ ਦਾ ਨਹੀਂ ਪ੍ਰਾਈਵੇਟ ਦੇ ਹੀ ਲਿਖੇ ਹੋਏ ਆ ਉੱਥੇ ਪ੍ਰਾਈਵੇਟ ਦੇ ਹੀ ਲਿਖੇ ਹੋਏ ਆ ਉਹ ਫਿਰ ਉਹ ਪੁਰਾਣੇ ਰੇਟ ਲਿਖੇ ਹੋਏ ਜੀ ਹੁਣ ਰੇਟ ਡੀਜ਼ਲ ਪਿੱਛੇ 11 ਰੁਪਏ ਰੇਟ ਵੱਧ ਗਿਆ ਜੀ ਤਾਂ ਕਰਕੇ ਰੇਟ ਜ਼ਿਆਦਾ ਨਹੀਂ ਉਹਨੂੰ ਰਿਵਿਊ ਕਰਾਓ ਤੁਸੀਂ ਡਬਲ ਚਾਰਜਸ ਲਈ ਜਾ ਰਹੇ ਹੋ ਲੋਕਾਂ ਤੋਂ ਡਬਲ ਤਾਂ ਕੋਈ ਨਹੀਂ ਜੀ ਲੈਂਦਾ ਤਾਂ ਐਂਬੂਲੈਂਸ ਡਰਾਈਵਰ ਵੱਧ ਕੀਮਤਾਂ ਨੂੰ ਆਪਣੀ ਮਜਬੂਰੀ ਦੱਸ ਰਹੇ ਨੇ ਜਦਕਿ ਸੇਵਾ ਲਈ ਸ਼ੁਰੂ ਕੀਤੀ ਇਹ ਸਰਵਿਸ ਤਾਂ ਬੇਹਦ ਘੱਟ ਕੀਮਤਾਂ ਤੇ ਉਪਲਬਧ ਹੋਣੀ ਚਾਹੀਦੀ ਹੈ ਇਸ ਲਈ ਇੱਥੇ ਆਉਣ ਵਾਲੇ ਮਰੀਜ਼ ਸ਼ਸ਼ੋਪੰਚ ਪੈ ਜਾਂਦੇ ਨੇ ਜਦੋਂ ਸਰਕਾਰੀ ਐਂਬੂਲੈਂਸ ਮਿਲਦੀ ਨਹੀਂ ਤੇ ਮਜਬੂਰੀ 'ਚ ਉਹਨਾਂ ਨੂੰ ਨਿੱਜੀ ਸਰਵਿਸ ਦਾ ਰੁਖ ਕਰਨਾ ਪੈਂਦਾ ਅਜਿਹੇ 'ਚ ਸਰਕਾਰੀ ਪ੍ਰਬੰਧਾਂ ਤੇ ਵੀ ਕਈ ਸਵਾਲ ਖੜੇ ਹੋ ਜਾਂਦੇ ਨੇ ਚੰਡੀਗੜ੍ਹ ਤੋਂ ਦਿਨੇਸ਼ ਗੋਇਲ ਦੀ ਰਿਪੋਰਟ All World Open Challenge 17-time gold medalist Mia Rafiq Mohammed Pandit Maulvi Begum Tantrik inna chora thagga to saavdan specialist Vashikaran satta number love marriage pati patni ch anban videsh ch pakka hona karobar da na chalna sirf 31 ghantiyan vich samadhan free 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 Mia Rafiq Mohammed mobile 84374946 ਸਿਆਸਤ ਵਪਾਰ ਧਰਮ ਅਤੇ ਫਿਲਮ ਜਗਤ ਦੇ ਨਾਲ ਹੁਣ ਕੈਨੇਡਾ ਅਤੇ ਅਮਰੀਕਾ ਦੀ ਹਰ ਵੱਡੀ ਖਬਰ ਦੇ ਲਈ ਹੁਣੇ ਡਾਊਨਲੋਡ ਕਰੋ ਦੇਸ਼ ਦੀ ਨੰਬਰ 1 ਨਿਊਜ਼ ਐਪ ਦੈਨਿਕ ਸਵੇਰਾ ਟਾਈਮ